आज जड़ी कहानी लेके हाजिर हुए हैं। पंजाब का जिला फतेहगढ़ साहब। फतेहगढ़ साहब जिले के विच एक पिंड दे विच रहण वाला व्यक्ति सुजीत सिंह ते अपने परिवार के नाल रहिंदा सी, मां बाप पत्नी ते राजी खुशी जिहड़ा परिवार अपनी जिंदगी बतीत कर रहा सी। गुजर बसर वधिया हो रही सी, मेहनती परिवार सी। ते सुखजीत सिंह जिहड़ा सी उहदी इक आदत सी, आदत कह लईए रूटीन कह लईए, वी शाम नूं उहने पैग लाउण दा, जिहड़ा उहदा शराब पीण दी उहदी आदत सी, और रोजाना दा काम सी। ते 19 जुलाई 2023 दी घटना, उदन भी वह अपने रूटीन के मुताबिक शाम को घरों जाता शराब पीने वास्ते, तो रोज़ वापस आ जाता, पर 19 जुलाई 2023 में वापस नहीं आता। जो ज्यादा लेट हो जाता है तो घर के फोन करते हैं, तो फोन स्विच ऑफ होता है। हुण घरदिआं नूं फिक्र होनी शुरू हो जाती है, क्योंकि रात होनी शुरू हो जाती है, तो फोन जिहड़ा वह स्विच ऑफ होंदा है, तो पीण गया होंदा शराब, क्योंकि शराब पीती दे विच मोटरसाइकिल दे कोई भी घरदिआं दे विच दिमाग दे विच कई तरह के ख्याल आने शुरू हो जाते हैं। फिर भाल की जाती है, ठेके से देखा जाता है, जिथे जिथे वह जा सकता सी हर जगह देखा जाता है, पर जिहड़ा सुखजीत सिंह होंदा उहदा कितें भी पता नहीं लगता। रिश्तेदारियां दे विच भाल की जाती है, जिथे जिथे वह जा सकता सी। हुण रात हो जाती है, रात बीतती है, तो सवेरे उठ के जिहड़ा परिवार होंदा है वह सरहिंद थाने दे विच जाके रिपोर्ट लिखांदा गुमशुदगी की, सुखजीत सिंह की। हुण पुलिस रिपोर्ट लिखण तों बाद तफ्तीश शुरू करती है, घरदिआं तों पहलां पुछगिछ की जाती है भी की होया ते किधर नूं, सारा कुछ दसदे ने भी एवें रोज़ दी आदत सी, रूटीन सी, अपनी रूटीन के मुताबिक वो जांदा, रोज़ वापस आ जांदा, पर कल गया जिहड़ा 19 तरीक नूं गया, मुड़ के वापस नहीं आया। हुण पुलिस जिहड़ी है वो भाल करदी है, पर कितें कोई सुराग नहीं मिलता, किसी ने उहनूं देखिआ नहीं हुंदा सुरजीत सिंह नूं। हुण पुलिस देख रही है, जांच कर रही है, अपने हिसाब नाल सारे एंगलों तों जिहड़ी है जांच शुरू करदी है। ते थोड़े दिनों बाद एक पुलिस नूं फोन आउंदा भी जिहड़ी सरहिंद तों पटियाले जांदे हुए रस्ते दे विच नहर है, उत्थे एक मोटरसाइकिल खड़ा ते कपड़े पए ने, होर कोई भी बंदा है नहीं कोल। पुलिस जाके देखदी है, मोटरसाइकिल हुंदा, कपड़े हुंदे ने, तां पुलिस सब तों पहला जिहड़ियां गुमशुदगी दीआं रिपोर्टां हुंदीआं ने ते उहनां बारे पता करदी है। तां जिहड़ा सुखजीत सिंह हुंदा उहदे परिवार तों वी पुछिआ जांदा, मोटरसाइकिल दा नंबर पता कीता जांदा, जदों नंबर मिलाया जांदा तां सुखजीत सिंह दा मोटरसाइकिल हुंदा। फिर घरदिआं तों बुलाया जांदा, उहनां नूं देखदे ने, कपड़े जिहड़े हुंदे ने सुखजीत सिंह दे हुंदे ने, ते घरदिआं तों पुछगिछ हुंदी है। ते घरदिआं दा कहिणा हुंदा वी ऐसी कोई गल नहीं, रूटीन दी तरह चंगा भला गिआ सी, वी साडे घर ऐसी कोई गलबात कोई लड़ाई झगड़ा है नहीं वी जिस करके उह आत्म हत्या करे, इहो जिही कोई गलबात नहीं। पुलिस अपनी इनवैसटीगेशन करदी है, गोताखोरां नूं बुलाया जांदा, पुलिस नूं शक हुंदा वी उहने सुसाइड कीती है, नहर दे विचों लाश नहीं मिलदी। फिर भी गोताखोरां नूं कहा जांदा सुखजीत सिंह दी फोटो दे के वी जे इहदे नाल दा कोई बंदा मिले तां सानूं सूचित करना, पर कितें भी कोई लाश नहीं मिलती। पुलिस नूं इक गल बड़ी अजीब लगती है वी जद बंदा जदों सुसाइड करदा अक्सर अपने कपड़े ला जांदा वी मेरी पहचान आ सके, एक उहदे नाल तां जुत्ती हुंदी है, दूजा जिहड़ा मोबाइल फोन आ उह वी नहीं हुंदा। इह पुलिस नूं बड़ा अजीब लगता वी कपड़े पए ने, मोटरसाइकिल पिआ है, पर फोन है नहीं। फिर पुलिस दे दिमाग दे विच आउंदा वी शायद कोई लंघदा वड़दा मोबाइल चक के लै गिआ होवे। चलो हुण पुलिस घरदिआं तों जदों होर पुछगिछ करदी है ਤਾਂ ਜਿਹੜੀ ਸੁਖਜੀਤ ਸਿੰਘ ਦੀ ਪਤਨੀ ਹੁੰਦੀ ਹੈ ਉਹ ਇੱਕ ਗੱਲ ਕਹਿੰਦੀ ਵੀ ਇਹਦਾ ਇੱਕ ਦੋਸਤ ਹੈ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਨਾਲ ਅਕਸਰ ਇਹ ਸ਼ਾਮ ਨੂੰ ਜਾ ਕੇ ਸ਼ਰਾਬ ਪੀਂਦਾ ਸੀ, ਤੇ 19 ਤਰੀਕ ਨੂੰ ਵੀ ਉਹਦਾ ਫੋਨ ਆਉਂਦਾ ਤੇ ਇਹ ਉੱਥੇ ਜਾ ਕੇ ਸ਼ਰਾਬ ਪੀਣ ਵਾਸਤੇ ਕਿਹਾ ਕਰਨ। ਹੁਣ ਨਵਾਂ ਨਾਮ ਆਇਆ ਸੀ ਗੁਰਪ੍ਰੀਤ ਸਿੰਘ, ਕਿਉਂਕਿ ਪੁਲਿਸ ਕੋਲ ਹੋਰ ਕੋਈ ਲੀਡ ਨਹੀਂ ਸੀ ਹਾਲ ਫਿਲਹਾਲ। ਹੁਣ ਪੁਲਿਸ ਜਾ ਕੇ ਗੁਰਪ੍ਰੀਤ ਦੇ ਘਰੇ ਜਾਂਦੀ ਹੈ ਤਾਂ ਉੱਥੇ ਪੁੱਛਤਾਛ ਕਰਨ ਜਦੋਂ ਕਰਨ ਜਾਂਦੀ ਹੈ ਤਾਂ ਪਤਾ ਲੱਗਦਾ ਜਿਹੜਾ ਗੁਰਪ੍ਰੀਤ ਸਿੰਘ ਹੈ ਉਹਦੀ ਮੌਤ ਹੋ ਚੁੱਕੀ ਹੈ 19 ਜੁਲਾਈ ਨੂੰ। ਪੁਲਿਸ ਹੈਰਾਨ ਹੁੰਦੀ ਹੈ, ਜਿਹੜਾ ਗੁਰਪ੍ਰੀਤ ਸਿੰਘ ਹੁੰਦਾ ਉਹਦਾ ਰਾਜਪੁਰੇ ਦੇ ਵਿੱਚ ਐਕਸੀਡੈਂਟ ਹੁੰਦਾ 19 ਜੁਲਾਈ ਨੂੰ, ਤੇ ਉਹਨੂੰ ਪਛਾਣ ਉਹਦੀ ਹੁੰਦੀ ਹੈ ਕਿਉਂਕਿ ਉਹਦੇ ਸਿਰ ਦੇ ਉੱਪਰੋਂ ਦੀ ਟਰੱਕ ਲੰਘ ਜਾਂਦਾ, ਤਾਂ ਉਹਦੀ ਜਿਹੜੀ ਪਛਾਣ ਉਹਦੇ ਕੱਪੜਿਆਂ ਤੋਂ ਹੁੰਦੀ ਹੈ, ਤੇ ਗੁਰਪ੍ਰੀਤ ਸਿੰਘ ਦੀ ਬੋਡੀ ਨੂੰ ਕਲੇਮ ਕਰਦੀ ਹੈ ਗੁਰਪ੍ਰੀਤ ਸਿੰਘ ਦੀ ਘਰਵਾਲੀ ਤੇ ਉਹਦਾ ਸੰਸਕਾਰ ਕਰ ਦਿੱਤਾ ਜਾਂਦਾ। ਪੁਲਿਸ ਹੈਰਾਨ ਹੁੰਦੀ ਹੈ ਵੀ ਦੋਨਾਂ ਦੋਸਤਾਂ ਦੀ ਇੱਕੋ ਦਿਨ ਮੌਤ ਅੱਡ ਅੱਡ ਜਗ੍ਹਾ ਤੇ, ਤੇ ਕਈ ਵਾਰ ਐਵੇਂ ਵੀ ਹੁੰਦਾ ਕੋਈ ਇਹਨਾਂ ਦਾ ਇਕੱਠਾ ਦੁਸ਼ਮਣ ਹੋਵੇ ਵੀ ਉਹਨਾਂ ਨੂੰ ਅੱਡ ਅੱਡ ਜਗ੍ਹਾ ਤੇ ਮਾਰਿਆ ਗਿਆ ਹੋਵੇ, ਜਾਂ ਇਤਫਾਕ ਵੀ ਹੋ ਸਕਦਾ ਕਿਉਂਕਿ ਦੁਨੀਆ ਬਹੁਤ ਫਾਸਟ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਪਤਾ ਨਹੀਂ ਲੱਗਦਾ। ਤੇ ਹੁਣ ਪੁਲਿਸ ਫਿਰ ਜੀਰੋ ਤੇ ਖੜੀ ਹੈ ਕਿਉਂਕਿ ਅੱਗੇ ਹੋਰ ਕੋਈ ਲੀਡ ਹੈ ਨਹੀਂ, ਤੇ ਪੁਲਿਸ ਫਿਰ ਇਨਵੈਸਟੀਗੇਸ਼ਨ ਕਰਦੀ ਕਿਉਂਕਿ ਗੁਰਪ੍ਰੀਤ ਸਿੰਘ ਹੈ ਉਹਦਾ ਤਾਂ ਇੱਕ ਐਕਸੀਡੈਂਟ ਹੋਇਆ ਤਾਂ ਉਹਦੀ ਦਾ ਸੰਸਕਾਰ ਹੋ ਚੁੱਕਾ। ਹੁਣ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਉਹ ਹੁੰਦੀ ਹੈ ਵੀ ਫਿਰ ਜੇ ਇਹਦੀ ਮੌਤ ਹੋਈ ਹੈ ਤਾਂ ਸੰਸਕਾਰ ਹੋਇਆ ਹੈ ਤੇ ਜਿਹੜਾ ਸੁਖਜੀਤ ਸਿੰਘ ਹੈ ਉਹ ਕਿੱਥੇ ਗਿਆ। ਹੁਣ ਸੁਖਜੀਤ ਸਿੰਘ ਦੀ ਭਾਲ ਕੀਤੀ ਜਾਂਦੀ ਹੈ
ਤੇ ਜਿਹੜੀ ਪੁਲਿਸ ਦੀ ਟੈਕਨੀਕਲ ਟੀਮ ਹੁੰਦੀ ਹੈ ਉਹ ਪਤਾ ਕਰਦੀ ਹੈ ਜਿਹੜੀ ਸੁਖਜੀਤ ਸਿੰਘ ਦੇ ਫੋਨ ਦਾ, ਤਾਂ ਉਹਨੂੰ ਟਰੇਸ ਕੀਤਾ ਜਾਂਦਾ ਹੈ। ਜਦੋਂ ਟਰੇਸ ਕੀਤਾ ਜਾਂਦਾ ਹੈ ਤਾਂ ਜਿੱਥੇ ਮੋਟਰਸਾਈਕਲ ਮਿਲਿਆ ਸੀ ਉੱਥੋਂ 1 ਕਿਲੋਮੀਟਰ ਅੱਗੇ ਫੋਨ, ਜਦੋਂ ਉੱਥੇ ਪਹੁੰਚਦੀ ਹੈ ਜਿੱਥੇ ਫੋਨ ਟਰੇਸ ਹੁੰਦਾ, ਤਾਂ ਉੱਥੇ ਟੋਏ ਦੇ ਵਿੱਚ ਦੱਬਿਆ ਹੁੰਦਾ ਹੈ ਫੋਨ। ਟੋਆ ਪੱਟ ਕੇ ਜਦੋਂ ਫੋਨ ਕੱਢਿਆ ਜਾਂਦਾ ਤਾਂ ਹੁਣ ਪੁਲਿਸ ਸਮਝ ਜਾਂਦੀ ਹੈ ਵੀ ਇਹ ਸੁਸਾਈਡ ਦਾ ਕੇਸ ਨਹੀਂ, ਇਹ ਕਤਲ ਹੈ। ਹੁਣ ਪੁਲਿਸ ਇਹਨੂੰ ਕਤਲ ਦੀ ਤਰ੍ਹਾਂ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰ ਹੁਣ ਹੁੰਦਾ ਹੈ ਮੋਟਿਵ ਵੀ ਕਤਲ ਕੀਤਾ ਤਾਂ ਕੀਤਾ ਕਿਹਨੇ। ਫਿਰ ਪੁਲਿਸ ਨੂੰ ਇੱਕ ਸੂਚਨਾ ਮਿਲਦੀ ਹੈ ਵੀ 19 ਤਰੀਕ ਨੂੰ ਗੁਰਪ੍ਰੀਤ ਤੇ ਗੁਰਪ੍ਰੀਤ ਦੀ ਜਿਹੜੀ ਵਾਈਫ ਹੈ ਉਹ ਉਸ ਨਹਿਰ ਤੇ ਦੇਖੇ ਗਏ ਸੀ। ਹੁਣ ਪੁਲਿਸ ਦਾ ਸ਼ੱਕ ਜਿਹੜਾ ਹੁੰਦਾ ਹੈ ਉਹਨਾਂ ਵੱਲ ਮੁੜਦਾ ਹੈ, ਪਰ ਗੁਰਪ੍ਰੀਤ ਤੇ ਜਿਹੜੀ ਉਹਦੀ ਮੌਤ ਹੋ ਚੁੱਕੀ ਹੈ। ਫਿਰ ਪੁਲਿਸ ਨੂੰ ਇੱਕ ਹੋਰ ਸੂਚਨਾ ਮਿਲਦੀ ਹੈ ਜਿਹੜੇ ਸਾਰਿਆਂ ਦੇ ਹੋਸ਼ ਉਡਾ ਦਿੰਦੀ ਹੈ ਵੀ ਗੁਰਪ੍ਰੀਤ ਸਿੰਘ ਨੂੰ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਿਆ ਗਿਆ ਹੈ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਜਿਹਦਾ ਐਕਸੀਡੈਂਟ ਹੋ ਚੁੱਕਿਆ, ਮੌਤ ਹੋ ਚੁੱਕੀ ਹੈ, ਜਿਹਦਾ ਸੰਸਕਾਰ ਹੋ ਚੁੱਕਿਆ, ਉਹਨੂੰ ਜਿਉਂਦਾ ਕਿਵੇਂ ਦੇਖਿਆ ਗਿਆ। ਤਾਂ ਪੁਲਿਸ ਛਾਪਾ ਮਾਰਦੀ ਹੈ, ਛਾਪਾ ਜਦੋਂ ਮਾਰਦੀ ਹੈ ਤਾਂ ਉੱਥੇ ਗੁਰਪ੍ਰੀਤ ਸਿੰਘ ਨੂੰ ਜਿੰਦਾ ਗ੍ਰਿਫਤਾਰ ਕੀਤਾ ਜਾਂਦਾ ਹੈ, ਇੱਕ ਮਰੇ ਹੋਏ ਵਿਅਕਤੀ ਨੂੰ। ਹੁਣ ਗੁਰਪ੍ਰੀਤ ਸਿੰਘ ਨੂੰ ਥਾਣੇ ਲਿਆਂਦਾ ਜਾਂਦਾ ਹੈ, ਤਾਂ ਉੱਥੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ। ਪੁਲਿਸ ਜਿਹੜੀ ਹੈ ਉਹ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਤੇ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤਾਂ ਫਿਰ ਗੁੰਗੇ ਵੀ ਬੋਲਦੇ ਨੇ, ਫਿਰ ਗੁਰਪ੍ਰੀਤ ਸਿੰਘ ਵੀ ਬੋਲਦਾ। ਤੇ ਫਿਰ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਗੁਰਪ੍ਰੀਤ ਸਿੰਘ ਦਾ ਫਿਰ ਕਹਿਣਾ ਹੁੰਦਾ, ਜਿਹੜਾ ਗੁਰਪ੍ਰੀਤ ਸਿੰਘ ਹੁੰਦਾ ਇਹ ਹਲਦੀ ਰਾਮ ਦਾ ਡਿਸਟ੍ਰੀਬਿਊਟਰ ਹੁੰਦਾ, ਜਿਹਦੇ ਨਮਕੀਨ ਵਗੈਰਾ ਹਲਦੀ ਰਾਮ ਦੇ ਹੁੰਦੇ, ਇਹਦਾ ਕੰਮਕਾਰ ਵਧੀਆ ਹੁੰਦਾ। ਪਰ 2021 ਤੋਂ ਲੈ ਕੇ ਜਿਹੜੇ ਇਹਦੇ ਬਿਜ਼ਨਸ ਦੇ ਵਿੱਚ ਘਾਟੇ ਪੈਣੇ ਨੂੰ ਸ਼ੁਰੂ ਹੋ ਜਾਂਦੇ ਨੇ, ਬਿਜ਼ਨਸ ਡਾਊਨ ਚਲਾ ਜਾਂਦਾ, ਤਾਂ ਇਹਦੇ ਜਿਹੜੀ ਹੈ ਹੁਣ ਘਰ ਦੇ ਵਿੱਚ ਜਿਹੜੀ ਪੈਸੇ ਦੀ ਤੰਗੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਆਪਣੇ ਘਰ ਦੇ ਨਾਲ ਗੱਲਬਾਤ ਕਰਦਾ ਤਾਂ ਜਿਹਦੇ ਘਰ ਦੇ ਦਾ ਕਹਿਣਾ ਹੁੰਦਾ ਕਿ ਕੋਈ ਗੱਲ ਨਹੀਂ, ਹੁਣ ਡਾਊਨ ਗਿਆ ਫਿਰ ਚੰਗਾ ਟਾਈਮ ਵੀ ਆਏਗਾ, ਕੋਈ ਗੱਲ ਨਹੀਂ, ਆਉਣ ਵਾਲਾ ਟਾਈਮ ਜਿਹੜਾ ਆਪਣਾ ਵਧੀਆ ਹੋਏਗਾ। ਪਰ ਜਿਹੜਾ ਗੁਰਪ੍ਰੀਤ ਹੁੰਦਾ ਹੈ ਇਹ ਦਿਨੋਂ ਦਿਨ ਟੈਨਸ਼ਨ ਦੇ ਵਿੱਚ ਹੁੰਦਾ। ਤੇ ਫਿਰ ਇੱਕ ਦਿਨ ਇਹ ਗੱਲ ਕਰਦਾ ਆਪਣੇ ਇੱਕ ਦੋਸਤ ਰਜੇਸ਼ ਸ਼ਰਮਾ ਨਾਲ, ਜਿਹੜਾ ਰਜੇਸ਼ ਸ਼ਰਮਾ ਹੁੰਦਾ ਇਹਦੀ ਫੋਟੋ ਸਟੇਟ ਦੀ ਦੁਕਾਨ ਹੁੰਦੀ ਹੈ ਤੇ ਫਤਿਹਗੜ੍ਹ ਸਾਹਿਬ ਇਹਦੀ ਕਚਹਿਰੀਆਂ ਦੇ ਵਿੱਚ ਉੱਥੇ ਦੁਕਾਨ ਹੈ, ਤੇ ਉੱਥੇ ਨਾਲ ਇਹ ਬੀਮੇ ਵੀ ਕਰਦਾ, ਜੀਵਨ ਬੀਮੇ ਵਗੈਰਾ ਐਕਸੀਡੈਂਟਲ ਪਾਲਿਸੀਆਂ ਵੀ ਕਰਦਾ। ਉਹਦੇ ਨਾਲ ਜਦੋਂ ਗੱਲ ਕਰਦਾ ਤਾਂ ਉਹ ਇਹਨੂੰ ਇੱਕ ਸਕੀਮ ਦਿੰਦਾ ਵੀ ਆਪਾਂ ਤੇਰੀ ਐਕਸੀਡੈਂਟਲ ਪਾਲਿਸੀ ਕਰਦੇ ਹਾਂ ਤੇ ਤੇਰੀ ਇੱਕ ਡੈਥ ਸਰਟੀਫਿਕੇਟ ਲੱਗਣਾ ਤੇ ਕੁਝ ਹੋਰ ਜਿਹੜੇ ਕਾਗਜ਼ ਨੂੰ ਦੱਸਦਾ, ਤੇ ਉਸ ਤੋਂ ਬਾਅਦ ਜਿਹੜਾ ਤੈਨੂੰ ਕਲੇਮ ਜਿਹੜਾ ਤੇਰੇ ਘਰਦਿਆਂ ਨੂੰ ਮਿਲ ਜਾਏਗਾ। ਹੁਣ ਇਹ ਪੂਰੀ ਪਲੈਨਿੰਗ ਕਰਕੇ ਤਾਂ ਜਿਹੜਾ ਗੁਰਪ੍ਰੀਤ ਹੁੰਦਾ ਉਹਦਾ 4 ਕਰੋੜ ਰੁਪਏ ਦਾ ਬੀਮਾ ਕੀਤਾ ਜਾਂਦਾ, ਐਕਸੀਡੈਂਟਲ ਪਾਲਿਸੀ ਕੀਤੀ ਜਾਂਦੀ ਹੈ। ਤੇ ਪਾਲਿਸੀ ਤੋਂ ਬਾਅਦ ਫਿਰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਗੁਰਪ੍ਰੀਤ ਦੇ ਨਾਲ ਡੀਲ ਡਾਊਨ ਵਾਲੇ ਸਰੀਰ ਦੀ, ਜਿਹੜਾ ਜਿਹਦੀ ਬੋਡੀ ਸੇਮ ਗੁਰਪ੍ਰੀਤ ਨਾਲ ਮਿਲਦੀ ਹੋਵੇ, ਜਿਹੜਾ ਇਹ ਸਾਬਤ ਹੋ ਸਕੇ ਵੀ ਇਹ ਗੁਰਪ੍ਰੀਤ ਹੈ। ਹੁਣ ਬੰਦੇ ਲੱਭੇ ਜਾਂਦੇ ਨੇ, ਇਹ ਦੋ ਬੰਦੇ ਪਹਿਲਾਂ ਟਾਰਗੇਟ ਕਰਦੇ ਨੇ, ਇੱਕ ਪਟਿਆਲੇ ਦਾ ਤੇ ਇੱਕ ਮੋਹਾਲੀ ਦਾ, ਪਰ ਉਹਨਾਂ ਦੇ ਸਰੀਰ ਦੇ ਉੱਤੇ ਟੈਟੂ ਵਗੈਰਾ ਬਣੇ ਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਇਹ ਰਿਜੈਕਟ ਕਰ ਦਿੰਦੇ ਨੇ। ਤੇ ਕਈ ਇਹਨਾਂ ਦੇ ਝਾਂਸੇ ਦੇ ਵਿੱਚ ਨਹੀਂ ਆਉਂਦੇ, ਇਹਨਾਂ ਦੀ ਪਲਾਨਿੰਗ ਦੇ ਵਿੱਚ ਨਹੀਂ ਫਸਦੇ। ਫਿਰ ਕਰੀਬ 10 ਮਹੀਨੇ ਪਹਿਲਾਂ ਜਿਹੜਾ ਸੁਖਜੀਤ ਸਿੰਘ, ਉਹ ਇਹਨਾਂ ਨੂੰ ਲੱਗਦਾ ਵੀ ਇਹ ਗੁਰਪ੍ਰੀਤ ਸਿੰਘ ਦੀ ਡੀਲ ਡਾਊਨ ਵਰਗਾ ਬੰਦਾ, ਫਿਰ ਉਹਨੂੰ ਫਸਾਇਆ ਜਾਂਦਾ। ਫਿਰ ਇਹਨਾਂ ਨੂੰ ਪਤਾ ਲੱਗਦਾ ਵੀ ਇਹ ਸ਼ਰਾਬ ਪੀਣ ਦਾ ਆਦੀ ਹੈ। ਹੁਣ ਗੁਰਪ੍ਰੀਤ ਸਿੰਘ ਉਹਦੇ ਨਾਲ ਦੋਸਤੀ ਕਰਦਾ, ਉਸ ਤੋਂ ਬਾਅਦ ਉਹਨੂੰ ਰੋਜ਼ ਸ਼ਰਾਬ ਵਗੈਰਾ ਪਿਆਣੀ ਸ਼ੁਰੂ ਕਰ ਦਿੰਦਾ, ਉਹਨੂੰ ਫੋਨ ਕਰਨਾ ਵੀ ਆ ਜਾ ਅੱਜ ਆਪਾਂ ਪੀਂਦੇ ਆ, ਤੇ ਅੱਡ ਅੱਡ ਜਿਹੜੇ ਹੁੰਦੀ ਹੈ ਵਧੀਆ ਤੋਂ ਵਧੀਆ ਬ੍ਰਾਂਡ ਦੀ ਸ਼ਰਾਬ ਉਹਨੂੰ ਪਿਆਉਂਦਾ। ਤਾਂ ਸੁਖਜੀਤ ਸਿੰਘ ਨੂੰ ਲੱਗਦਾ ਵੀ ਇਹ ਮੇਰਾ ਬਹੁਤ ਵਧੀਆ ਦੋਸਤ ਹੈ। ਸੁਖਜੀਤ ਸਿੰਘ ਦੀ ਪਤਨੀ ਕਈ ਵਾਰ ਉਹਨੂੰ ਰੋਕਦੀ ਹੈ ਵੀ ਤੂੰ ਨਾ ਜਾ, ਨਾ ਜਾਇਆ ਕਰ ਉੱਥੇ, ਪਰ ਉਹ ਨਹੀਂ, ਉਹਨੂੰ ਲੱਗਦਾ ਵੀ ਹਾਂ ਜਿਹੜਾ ਗੁਰਪ੍ਰੀਤ ਹੈ ਇਹ ਮੇਰਾ ਬਹੁਤ ਵਧੀਆ ਦੋਸਤ ਹੈ। ਤਾਂ ਉਹਦੇ 10 ਮਹੀਨੇ ਉਹਨੂੰ ਸ਼ਰਾਬ ਡੇਲੀ ਪਿਆਉਣਾ, ਉਹਦੇ ਨਾਲ ਦੋਸਤੀਆਂ ਨਿਭਾਉਣੀਆਂ, ਤੇ ਹੁਣ 10 ਮਹੀਨੇ ਦੀ ਦੋਸਤੀ। ਉਸ ਤੋਂ ਬਾਅਦ ਜਿਹੜਾ ਦਿਨ ਆ ਜਾਂਦਾ 19 ਜੂਨ 2023 ਜਿੱਦਣ ਇਹ ਪਲੈਨਿੰਗ ਕਰਦੇ ਨੇ, ਤੇ ਉਸੇ ਪਲੈਨਿੰਗ ਦੇ ਤਹਿਤ ਉਹਨੂੰ ਬੁਲਾਇਆ ਜਾਂਦਾ, ਉਹਨੂੰ ਬੁਲਾ ਕੇ ਸ਼ਰਾਬ ਪਿਆਈ ਜਾਂਦੀ ਹੈ, ਸ਼ਰਾਬ ਦੇ ਵਿੱਚ ਕੁਛ ਮਿਲਾਇਆ ਜਾਂਦਾ, ਮਿਲਾ ਕੇ ਉਹਨੂੰ ਬੇਹੋਸ਼ ਕਰਕੇ ਉਹਦੇ ਸਿਰ ਦੇ ਵਿੱਚ ਕੁਛ ਮਾਰਿਆ ਜਾਂਦਾ। ਉਹਨੂੰ ਮਾਰ ਕੇ ਫਿਰ ਰਾਜਪੁਰੇ ਜਾ ਕੇ ਇੱਕ ਟਰੱਕ ਦੇ ਥੱਲੇ ਉਹਦਾ ਸਿਰ ਦਿੱਤਾ ਜਾਂਦਾ, ਕਿਉਂਕਿ ਚਾਹੇ ਬੋਡੀ ਸੇਮ ਸੀ ਡੀਲ ਡਾਲ ਵਾਲੀ ਪਰ ਚਿਹਰੇ ਅੱਡ ਅੱਡ ਸੀ ਵੀ ਚਿਹਰੇ ਦੀ ਪਛਾਣ ਨਾ ਹੋ ਸਕੇ। ਤਾਂ ਫਿਰ ਉਹਦੇ ਸਿਰ ਦੇ ਉੱਤੋਂ ਟਰੱਕ ਕੱਢ ਕੇ ਫਿਰ ਉਸ ਤੋਂ ਬਾਅਦ ਜਿਹੜਾ ਹੁੰਦਾ ਗੁਰਪ੍ਰੀਤ ਦੀ ਵਾਈਫ ਬੋਡੀ ਕਲੇਮ ਕਰਦੀ ਹੈ ਕੱਪੜਿਆਂ ਤੋਂ ਤੇ ਜੁੱਤੀ ਤੋਂ, ਤੇ ਉਸ ਤੋਂ ਬਾਅਦ ਉਹਦਾ ਸੰਸਕਾਰ ਕੀਤਾ ਜਾਂਦਾ।
ਤੇ ਕਾਰਨ ਕੀ ਸੀ ਵੀ ਹੁਣ ਇਹ ਜਿਹੜਾ 4 ਕਰੋੜ ਦੀ ਬੀਮਾ ਰਾਸ਼ੀ ਸੀ ਇਹ ਲੈ ਕੇ ਤੇ ਇਹਨਾਂ ਨੇ ਜਿਹੜੇ ਕਾਤਲ ਸੀ ਇਹਨਾਂ ਨੇ ਆਪਸ ਦੇ ਵਿੱਚ ਵੰਡਣੀ ਸੀ। ਇੱਕ ਬੇਕਸੂਰ ਬੰਦਾ ਮਾਰ ਦਿੱਤਾ ਗਿਆ, ਉਹ ਆਪਣੇ ਲਾਲਚ ਕਰਕੇ ਆਪਣਾ ਜਿਹੜਾ ਸੀ ਤੰਗੀ ਉਹ ਦੂਰ ਕਰਨ ਵਾਸਤੇ, ਤਾਂ ਉਹਦਾ ਵਿਚਾਰੇ ਦਾ ਕੀ ਕਸੂਰ ਸੀ, ਉਹਦੀ ਹੱਤਿਆ ਕਰ ਦਿੱਤੀ। ਇੱਕ ਜਾਨ ਲੈਣ ਲੱਗਿਆ, ਮੈਂ ਕਹਿੰਦਾ ਵੀ ਅੱਜ ਕੱਲ੍ਹ ਲੋਕ ਕਿੱਧਰ ਨੂੰ ਜਾ ਰਹੇ ਨੇ, ਮਾੜਾ ਮੋਟਾ ਵੀ ਨਹੀਂ ਸੋਚਿਆ, ਔਰ ਸਿਰਫ 2 ਮਿੰਟ ਲਾਏ ਉਹਨਾਂ ਨੇ ਇੱਕ ਬੰਦੇ ਨੂੰ ਮਾਰਨ ਵਾਸਤੇ, ਤੇ ਉਹ 4 ਕਰੋੜ ਰੁਪਈਏ ਵਾਸਤੇ। ਫਿਰ ਪੁਲਿਸ ਸਾਰਿਆਂ ਨੂੰ ਅਰੈਸਟ ਕਰਦੀ ਹੈ, ਉਹਨਾਂ ਦੀ ਪਤਨੀ ਖੁਸ਼ਦੀਪ ਨੂੰ ਵੀ ਅਰੈਸਟ ਕੀਤਾ ਜਾਂਦਾ, ਰਾਜੇਸ਼ ਕੁਮਾਰ ਨੂੰ ਅਰੈਸਟ ਕੀਤਾ ਜਾਂਦਾ। ਤਾਂ ਜਦੋਂ ਪੁਲਿਸ ਤਹਿਕੀਕਾਤ ਕਰਦੀ ਹੈ ਚੰਗੀ ਤਰ੍ਹਾਂ, ਤਾਂ ਫਿਰ 3 ਜਣੇ ਹੋਰ ਵੀ ਅਰੈਸਟ ਹੁੰਦੇ ਨੇ, ਟੋਟਲ 6 ਜਣਿਆਂ ਨੂੰ ਅਰੈਸਟ ਕੀਤਾ ਜਾਂਦਾ। ਇਹ 6 ਜਣਿਆਂ ਨੇ ਪੈਸੇ ਜਿਹੜੇ ਆਪਸ ਦੇ ਵਿੱਚ ਵੰਡਣੇ ਸੀ, ਤੇ ਇਹਨਾਂ ਨੂੰ ਫੜ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਇਸ ਟਾਈਮ ਜੇਲ੍ਹ ਦੇ ਵਿੱਚ ਨੇ ਤੇ ਇਹਨਾਂ ਤੇ ਜਿਹੜਾ ਕੇਸ ਚੱਲ ਰਿਹਾ, ਪੁਲਿਸ ਦਾ ਕਹਿਣਾ ਵੀ ਇਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਵਾਈ ਜਾਏਗੀ। ਹੁਣ ਦੇਖੋ ਜਦੋਂ ਬੰਦਾ ਜੁਰਮ ਕਰਦਾ, ਉਹਨਾਂ ਨੇ ਵੀ ਪਲਾਲੀ ਇਸ ਹਿਸਾਬ ਨਾਲ ਕੀਤੀ ਸੀ, ਇਹੀ ਸੋਚ ਕੇ ਕੀਤੀ ਸੀ ਵੀ ਜਿਹੜਾ ਸਾਡੀ ਜੋ ਪਲਾਨਿੰਗ ਹੈ ਇਹ ਫੁੱਲ ਪਰੂਫ ਹੈ, ਜਿਹੜਾ ਮਰਡਰ ਫੁੱਲ ਪਰੂਫ ਹੈ, ਮਰਡਰ ਜਾਂ ਜੁਰਮ ਕਦੇ ਵੀ ਫੁੱਲ ਪਰੂਫ ਨਹੀਂ ਹੁੰਦਾ, ਕਿਉਂਕਿ ਬੰਦਾ ਜੁਰਮ ਕਰਨ ਤੋਂ ਪਹਿਲਾਂ ਕਦੇ ਵੀ ਉਹਦੇ ਅੰਜਾਮ ਬਾਰੇ ਨਹੀਂ ਸੋਚਦਾ, ਤੇ ਜਦੋਂ ਅੰਜਾਮ ਆਉਂਦੇ ਨੇ ਉਦੋਂ ਸੋਚਣ ਵਾਸਤੇ ਕੁਛ ਨਹੀਂ ਰਹਿੰਦਾ, ਉਦੋਂ ਸਿਰਫ ਹੁੰਦਾ ਪਛਤਾਵਾ। ਅੱਜ 6 ਜਣੇ ਸਲਾਖਾਂ ਦੇ ਪਿੱਛੇ ਨੇ, ਤੇ ਇੱਕ ਸ਼ਾਬਾਸ਼ੀ ਬਣਦੀ ਹੈ ਪੰਜਾਬ ਪੁਲਿਸ ਦੀ ਵੀ, ਜਿਨ੍ਹਾਂ ਨੇ ਕੇਸ ਸੋਲਵ ਕੀਤਾ। ਨਹੀਂ ਤਾਂ ਦੇਖੋ ਕਿੱਡਾ ਵੱਡਾ ਸ਼ਿਡਯੰਤਰ ਸੀ, ਹੁਣ ਸੁਖਜੀਤ ਸਿੰਘ ਤਾਂ ਨਹੀਂ ਰਿਹਾ, ਪਰਿਵਾਰ ਨੂੰ ਇੱਕ ਇਨਸਾਫ ਮਿਲਿਆ, ਉਹਦੇ ਜਿਹੜੇ ਕਾਤਲ ਨੇ ਜੇਲ੍ਹ ਦੇ ਪਿੱਛੇ ਨੇ, ਹਾਲਾਂਕਿ ਉਹ ਹੱਸਦਾ ਵੱਸਦਾ ਪਰਿਵਾਰ ਨੂੰ ਜੁੜ ਗਿਆ, ਤੇ ਵਸਿਆ ਇਹਨਾਂ ਦਾ ਵੀ ਨਹੀਂ। ਇਹ ਵੀ 6 ਜਣੇ ਅੱਜ ਜੇਲ੍ਹ ਦੇ ਵਿੱਚ ਨੇ ਇੱਕ ਪੈਸੇ ਪਿੱਛੇ, ਤੇ ਹਮੇਸ਼ਾ ਕਹਿਣਾ ਹੀ ਹੈ ਪੁਲਿਸ ਦੀ ਸ਼ਾਬਾਸ਼ੀ ਬਣਦੀ ਹੈ, ਕਿੱਡਾ ਵੱਡਾ ਸ਼ਿਡਯੰਤਰ ਸੀ ਇੱਕ ਬੰਦੇ ਦਾ ਕਤਲ ਕਰਕੇ, ਉਦੋਂ ਬਾਅਦ ਬੀਮਾ ਕੰਪਨੀ ਨੂੰ ਚੂਨਾ ਲਾਉਣ ਵਾਸਤੇ 4 ਕਰੋੜ ਦਾ, ਤਾਂ ਪੁਲਿਸ ਨੇ ਸਾਰਾ ਜਿਹੜਾ ਪਰਦਾ ਫਾਸ਼ ਕੀਤਾ ਤੇ ਮੁਜਰਮਾਂ ਤੱਕ ਪਹੁੰਚੇ। ਉਹਨਾਂ ਦੀ ਸ਼ਾਬਾਸ਼ ਬਣਦੀ ਹੈ, ਕਿਉਂਕਿ ਜਦੋਂ ਕਿਤੇ ਪੁਲਿਸ ਫੇਲ ਹੁੰਦੀ ਹੈ ਤਾਂ ਆਪਾਂ ਉਂਗਲ ਚੱਕਦੇ ਹਾਂ, ਪਰ ਜਦੋਂ ਕਾਮਯਾਬ ਹੁੰਦੇ ਨੇ ਤਾਂ ਆਪਣੀ ਸ਼ਾਬਾਸ਼ ਦੇਣੀ ਵੀ ਬਣਦੀ ਹੈ। ਤੇ ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ, ਤੇ ਹੁਣ ਮਿਲਾਂਗੇ ਕਿਸੇ ਹੋਰ ਨਵੀਂ ਸਟੋਰੀ ਦੇ ਵਿੱਚ, ਉਦੋਂ ਤੱਕ ਸਤਿ ਸ੍ਰੀ ਅਕਾਲ।